اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم إنك حميد مجيد. بسم الله الرحمن الرحيم. السلام عليكم پیارے ویورز، کی حال ہے؟ ٹھیک ٹھاک ہو؟ اللہ پاک تھانو خوش رکھے جی. ہنستے رہو تے ہنستے رہو. اللہ پاک تمام مسلمانوں دیاں مصیبتاں پریشانیاں بیماری کو محفوظ رکھے جی. اللہ پاک دعا کرو، اللہ پاک جنہیں مسلمان عزیز و قارب فوت ہو چکے، اللہ پاک انہاں دی بخشش کرے، اللہ پاک ساڈے والدین دی بخشش کرے جی. बस आए इस खेतों के सुबह सुबह टाइम आ, तो मौसम भी बड़ा प्यारा जी. अज सुबह के गहरे बदल छे हुए, ते तेज़ ठंडी हवावां चल दी शुमाल साढ़े इलाके, मौसम काफ़ी बेहतर होया, यानी कि गर्मी बिल्कुल नहीं है. गर्मी की छुट्टी हो गई है, अल्लाह पाक का लख लख शुक्र आ कि मौसम कुछ बेहतर हो गया जी. इन पिछले हफ्ता दस दिन जो बड़ा हफ्स रहा गर्मी से, हमारे अल्लाह खैर करे बड़ा बेहतरीन मौसम आ. बागात भी खिल उठे आ ठंडी हवा नाल, फसलों में काफ़ी मुसबत असर पै रहा इन्हें उत्ते फसलों से भी. यह देखो बागात बाजरा बीजा हो मौसमिया के बाग के मौसम भी माशाल्लाह तैयार होंदे आ रहे दाने. यह देखो आसमान के उत्ते गहरे बदल आए हुए हैं, हम थोड़े घट गए, सुबह के काफ़ी गहरे बदल से. उम्मीद है इस भी किस टाइम भी बारिश हो सकती है, तो लेकिन बदल काफ़ी गहरे, बारिश नहीं हुई. बारिश के परे जो इस्माइल खान के इलाक भखर के इलाक मियाँवाली के इलाक बारिश हुई रात पिछले टाइम, तो ठंडी हवावान के बदल इधर आ गए साढ़े पास. इंशाल्लाह उम्मीद है भी शाम तक शायद हो जाए साढ़े भी, अल्लाह पाक रहमत की बारिश देवे जी. टूवेल चलाए हुए लोगों ने, फसलों भर लिया बाजरे पकावे. देखो जी टूवेल बंद हो गया, ए बाजरे नू पानी ला रहे सके, इहदा बाजरा बीजा उदन. मैं देखो ए बाजरे गुलियां बनाते उदन सट लागे से आवे को फुटाई शुरू करती इन्हें बाजरे ने, निकिया निकिया कोमलां कढ़िया आए ने हुण. यह बगले आए हुए टिड्डी भूडी खाने वास्ते. यह देखो हाथ मेरे दा टांके लगे हुए जिथे से पट्टी जाके करनी हुण, सुबह खोली आ मैं, चलो हवा लग जाए थोड़ी इनू, हले कि शहर ना मजबूत हाथ नहीं पैंदा हले. इनू हो गए तीन दिन हो गए काम ते भी नहीं जा सके, अल्लाह खैर करे हाथ बेहतर होंदा तो शुरू कर दें काम भी. यह पकावा बाहरा साडा जी, तो चाचे उन्होंने बीजा से ना बाजरा ये नाल दा, ते वो भी उन्होंने महल भरिया, इस भी नाल भरिया हल्की हल्की ना वह कढ़न दिया, फुटाई शुरू करती इन्हें. इस तरह इन्हें मुढ़ बना लेने, जिदा ए मुढ़ बनया ना ये पिछले साल एक दाना लाया से इतने, तो हम उन्हें मुढ़ बना लिया, काफ़ी शाखा कर लिया, इस तरह ने काफ़ी शाखा कर लेनिया, तो पट्ठिया वास्ते जबरदस्त चीज़ है. जिन्होंने लोगों ने जानवर रखे होंगे ना ज़्यादा वो फिर यह बाजरा बीजते हैं, किने बीघा बीज लिया, किला बीज लिया.
ਐ ਦੇਖੋ ਇਹ ਸਾਡੇ ਚਾਚੇ ਨੇ ਲਾਇਆ, ਬਸ ਦੋ ਘਰੇ ਭਰ ਗਏ ਆ, ਟੂਲ ਬੰਦ ਕਰਤਾ ਛੋਟੇ ਨੇ। देखो इस तरह ने गुच्छे बनाने हैं, बाजरे ने ठंडी हवा चल दी पी अभी बाजरा साडा जी, ये भी हौली हौली चढ़ता हूं हूँ पट्ठे की वाह तंगी आई सी बाजरे की, पकावे बाजरे बीजे से पट्ठे आए नहीं सके। ਖਿਆਲ ਕਰ ਹਰ ਦਫ਼ਾ ਪਾਣੀ ਲਾਈ ਦਾ ਖਾਦ ਲਾਈ ਦੀ ਆ, ਹੁਣ ਉੱਠਦਾ ਹੁੰਦਾ ਹੈ। ਇਹ ਦੇਖੋ ਜੀ ਮਾਸ਼ਾਲਾ ਅੰਗੂਰ ਦੀ ਵੇਲ, ਇਹ ਪੂਰੇ ਟਾਹਲੀਏ ਦਰਖਤ ਨੂੰ ਘੇਰਿਆ ਇਹਨੇ ਮਾਸ਼ਾਲਾ, ਅਤੇ ਅੰਗੂਰ ਬੜੇ ਲੱਗਦੇ ਹੁੰਦੇ ਸੀ। ਚਿੱਟੇ ਅੰਗੂਰ ਇਹਦੇ ਇੱਕ ਸੁਣਦੇ ਆ ਕਾਲੇ ਰੰਗ ਦੇ, ਇਹ ਹੈ ਚਿੱਟੇ ਰੰਗ ਦੇ ਜੀ। ਇਹ ਦੇਖੋ ਜੀ ਅਸੀਂ ਆਪਣੇ ਖੇਤਾਂ 'ਚ ਰਵਾਵਾਂ ਦੀਆਂ ਫਲੀਆਂ ਲਾਈਆਂ ਹੋਈਆਂ ਜੀ। ਇਹ ਦੇਖੋ ਚਾਰ ਪੰਜ ਦਫ਼ਾ ਤੋੜ ਕੇ ਪਕਾ ਲਈਆਂ ਅਸੀਂ, ਅਤੇ ਆਂਢ ਗੁਆਂਢ ਵੀ ਤੋੜ ਕੇ ਲਿਜਾਂਦੇ ਆ, ਲਾਗੇ ਚਾਚੇ ਹੋਣੀ ਆ ਤਾਏ ਕੇ ਆ, ਪਰ ਮੰਮੇ ਹੋਣੀ ਆ ਉਹ ਵੀ ਕਦੀ ਲੈ ਗਏ ਤੋੜ ਕੇ। ਮਾਸ਼ਾਲਾ ਸੋਹਣੀ ਸਬਜ਼ੀ ਬਣਦੀ ਹੈ ਜੀ, ਇਹ ਰਵਾਵਾਂ ਦੀਆਂ ਫਲੀਆਂ ਲੋਬੀਆ ਜਿਹਨੂੰ ਕਹਿੰਦੇ ਅੱਜ ਕੱਲ੍ਹ, ਆਈਏ ਮਾਸ਼ਾਲਾ ਫਰੂਟ ਗ੍ਰੇਡ ਦਾ ਬਾਗ। ਦੇਖੋ ਮਾਸ਼ਾਲਾ ਕਿਹੜੇ ਕਿਹੜੇ ਦਾਣੇ ਲੱਗੇ ਹੋਏ ਆ, ਲਾਲ ਹੁੰਦੇ ਆਉਂਦੇ ਹੌਲੀ ਹੌਲੀ ਹੁਣ। ਉਹ ਦੇਖੋ ਗੁੱਛਾ ਲੱਗਾ ਸੀ ਟਾਂ ਹੀ ਟੁੱਟ ਗਈ ਉੱਥੋਂ, ਵਜ਼ਨ ਕਾਫੀ ਹੁੰਦਾ ਇਹਨਾਂ ਦਾ। ਇਹ ਦੇਖੋ ਮਾਸ਼ਾਲਾ ਤਿੰਨ ਦਾਣੇ ਇਕੱਠੇ ਲੱਗੇ ਹੋਏ, ਚੰਗੇ ਵਜ਼ਨੀ ਆ, ਇਹਦੀ ਵਜ੍ਹਾ ਨਾਲ ਫਿਰ ਟਾਂ ਹੀ ਡੈ ਪੈਂਦੀਆਂ, ਟੁੱਟਣ ਡੈ ਪੈਂਦੀਆਂ ਵਾ। ਵੇਚਿਆ ਨਹੀਂ ਬਾਗ ਅੱਜ ਇਸ ਸਾਲ ਵੀ, ਅਗਲੇ ਸਾਲ ਵੇਚਾਂਗੇ, ਅਤੇ ਕੋਈ ਕੋਈ ਬੂਟਾ ਹੈਗਾ ਜਿਹਨਾਂ ਨੂੰ ਦਾਣੇ ਸਹੀ ਲੱਗੇ ਆ, ਬਾਕੀ ਅਕਸਰ ਖਾਲੀ ਬੂਟੇ ਖੜ੍ਹੇ ਆ, ਐਸੇ ਇਹਨੂੰ ਚਾਰ ਦਾਣੇ ਲੱਗੇ ਹੈ। ਇਹ ਜੀ ਖੇਤਾਂ ਦੇ ਖੂਬਸੂਰਤ ਨਜ਼ਾਰੇ, ਚੱਕਾਂ ਦੇ ਵਿੱਚ ਗਾਉਂ ਦੇ ਵਿੱਚ ਸੁਬਹ ਸੁਬਹ ਦੀ ਸੈਰ ਕਰਨ ਦਾ ਮਜ਼ਾ ਆਉਂਦਾ ਜੀ। ਠੰਡੀ ਹਵਾ ਚੱਲਦੀ ਪਈ ਆ, ਬੜੇ ਖੁਸ਼ਗਵਾਰ ਮੌਸਮ ਆ, ਪਰਿੰਦੇ ਚਹਿਚਹਾ ਰਹੇ ਹੁੰਦੇ ਸੁਬਹ ਸੁਬਹ ਟਾਈਮ, ਅੱਲਾਹ ਪਾਕ ਦੀ ਤਸਬੀਹ ਬਿਆਨ ਕਰਦੇ ਆ। ਇਹ ਦੋ ਦਾਣੇ ਛੋਟੇ ਰਹਿ ਗਏ, ਜਿਵੇਂ ਇਹਨਾਂ ਨੂੰ ਪੋਲੀਓ ਹੁੰਦਾ, ਇਹ ਵੇਖੋ ਕਮਜ਼ੋਰ ਰਹਿ ਗਏ। ਇਹ ਸਾਡਾ ਟੂ ਵਾਲਾ, ਇਹ ਵੀ ਖਰਾਬ ਹੋਇਆ ਸੀਗਾ, ਤੱਲਾ ਖੈਰ ਕਰੇ ਹੁਣ ਮੈਂ ਮਿਸਤਰੀ ਬਣਾ ਗਿਆ ਇਹਨੂੰ, ਇਹ ਦੇਖੋ ਚਲਾਇਆ ਸੀ ਹੁਣ, ਜਿਹੜਾ ਬਾਜਰਾ ਲਾਇਆ ਸੀ ਉਹਨੂੰ ਉਹ ਭਰ ਕੇ ਹਟਿਆ। ਇੱਥੋਂ ਅੰਦਰੋਂ ਮਸਲਾ ਬਣਿਆ ਸੀ, ਇਹਦੇ ਅੰਦਰੋਂ ਕੋਈ ਚੀਜ਼ ਟੁੱਟੀ ਵਾ, ਬੈਰਿੰਗ ਵਗੈਰਾ ਟੁੱਟੇ ਸੀਗੇ, ਅਤੇ ਉਹ ਮਹਿਲ ਬਣਾ ਗਿਆ ਨਵਾਂ ਹੀ। ਹੈਲੋ
ਕਿੱਡਾ ਪਿਆਰਾ ਛਰੀਂ, ਛਰੀਂ ਦੀ ਛਾਂ ਵਾ, ਕਾਲਾ ਛਾ ਹੋਇਆ ਖੜਾ ਹੈ, ਪਾਣੀ ਆ ਗਿਆ ਨਾ। ਇਹ ਪਰ ਕੰਟਰੋਲ ਸ਼ੈਡ ਫਾਰਮ ਆ ਜੀ, ਸਾਡੇ ਚਾਚੇ ਦੇ ਮੁੰਡਿਆਂ ਦਾ ਲਾਹੌਰ ਰਹਿੰਦੇ ਆ ਉਹ। ਮੈਂ ਲੇਬਰ ਉਹਦੀ ਆਈ ਹੋਈ ਆ, ਚੂਜ਼ਾ ਪਾਉਣ ਤਾਂ ਹੋਣਾ ਇਰਾਦਾ ਉਹਨਾਂ ਦਾ। ਇਹ ਜਾਫਾ ਜੀ, ਜਾਫੇ ਦੀ ਕਿਸਮ ਆਏ ਵੀ ਮਾਲਟੇ ਦੀ, ਬੜਾ ਖੁਸ਼ਗਵਾਰ ਜ਼ਾਇਕਾ ਹੁੰਦਾ ਇਹਦਾ। ਤਿੰਨ ਜ਼ਾਇਕੇ ਹੁੰਦੇ ਇਹਦੇ, ਇਹ 'ਚ ਖਟਾਸ ਵਾਲਾ ਵੀ ਜ਼ਾਇਕਾ ਆਉਂਦਾ ਵਾ, ਮਿਠਾਸ ਵਾਲਾ ਵੀ ਆ, ਅਤੇ ਤੁਰਸ਼ ਵਾਲਾ ਵੀ ਆ। ਯਾਨੀ ਕਿ ਤਿੰਨ ਜ਼ਾਇਕੇ ਆਉਂਦੇ ਇਹਦੇ, ਅਤੇ ਉਹ ਵਰਾਇਟੀ ਆ। ਹੁਣ ਇਹ ਵਰਾਇਟੀ ਖਤਮ ਹੁੰਦੀ ਜਾਂਦੀ ਸਾਡੇ ਇਲਾਕੇ 'ਚ, ਇੱਥੋਂ ਕੋਈ 5-7 ਬੂਟੇ ਸਾਡੇ ਕੋਲ ਖੜ੍ਹੇ ਆ, ਅਤੇ ਇੱਕ ਬੂਟਾ ਇਹ ਖੜ੍ਹਾ ਵਾ, ਅਤੇ ਜਾਂ ਚੱਕ ਦੇ ਵਿੱਚ ਇਸ ਇਲਾਕੇ ਦੇ ਵਿੱਚ 1-2 ਜਗ੍ਹਾ 'ਤੇ ਹੋਰ ਹੋਣੇ ਆ। ਇਹ ਪਹਿਲੇ ਬਹੁਤ ਚੱਲੀ ਸੀ ਵਰਾਇਟੀ, ਲੇਕਿਨ ਹੁਣ ਖਤਮ ਹੁੰਦੀ ਜਾਂਦੀ ਹੈ। ਲੇਕਿਨ ਇਹਦੇ 'ਚ ਪਾਣੀ ਬੜਾ ਹੁੰਦਾ ਹੈ ਇਸ ਵਰਾਇਟੀ ਦੇ ਵਿੱਚ। ਜੋ ਫੁੱਲ ਪੱਕ ਜਾਂਦਾ ਨਾ ਇਹ, ਉਦੋਂ ਹੁੰਦਾ ਖਾਣ ਵਾਲਾ। ਬਾਕੀ ਅੱਜ ਕੱਲ੍ਹ ਹੁਣ ਮੌਸਮੀ ਚੱਲਦਾ ਪਿਆ ਵਾ, ਅਤੇ ਜਾਂ ਸ਼ੱਕਰੀਆ, ਅਤੇ ਕਿੰਨੂ ਫਲੂਟਰ ਜਾਂ ਫਰੂਟ ਗਰੇਟ, ਇਹ ਕਿਸਮ ਸਾਡੇ ਇਲਾਕੇ 'ਚ ਲਈ ਦੇ ਇਲਾਕਿਆਂ 'ਚ ਪਾਈ ਜਾਂਦੀਆਂ। ਇਹ ਮਾਸ਼ਾਅੱਲਾ ਕਪਾਹ ਜੇ ਸਰ ਚਾਚੇ ਦੇ ਮੁੰਡੇ ਦੀ, ਬੜੀ ਸੋਹਣੀ ਖਿੜੀ ਹੋਈ ਆ। ਇਹ ਸਾਡੇ ਇਲਾਕੇ ਦੇ ਖੂਬਸੂਰਤ ਬਾਗਾਤ ਅਤੇ ਖੂਬਸੂਰਤ ਫਸਲਾਂ ਅਤੇ ਸਬਜ਼ੀਆਂ ਵਗੈਰਾ ਜੀ। ਆਹ ਦੇਖੋ ਜੀ, ਫਰੂਟ ਗਰੇਟ ਦੇ ਗੁੱਛੇ ਲੱਗੇ ਹੋਏ, ਦੋ ਦੋ ਦਾਣੇ। ਉਹ ਕੁੱਤਾ ਹੀ ਭਰੇ ਫਿਰਨ ਦਿਆ, ਇਹ ਵੀ ਅਵਾਰਾ ਕੁੱਤੇ ਬਹੁਤ ਆਏ ਹੋਏ ਸਾਡੇ ਇਲਾਕੇ 'ਚ, ਟੋਲਿਆਂ ਦੇ ਟੋਲੇ। ਲੱਗੇ ਕੁਛ ਕਹਿਣ, ਧੁੱਪ ਨਿਕਲ ਆਈ ਤੇਜ਼, ਕਦੀ ਬਦਲ ਆ ਜਾਂਦੇ, ਕਈ ਧੁੱਪ ਆ ਜਾਂਦੀ ਹੈ। ਅਜੀਬ ਮੌਸਮ ਬਣਿਆ ਹੋਇਆ ਜੀ, ਅੱਲਾ ਪਾਕ ਬਾਰਿਸ਼ ਦੇ ਦੇਵੇ ਨਾ, ਇੱਕ ਇਹ ਮਿੱਟੀ ਘੱਟਾ ਜਿਹੜਾ ਬਹਿ ਜਾਵੇ, ਅਤੇ ਇਹ ਫਸਲਾਂ ਦੇ ਅਤੇ ਬਾਗਾਤ ਦੇ ਰੰਗ ਖਿੜ ਜਾਣਗੇ ਜੀ। ਮਾਸ਼ਾਅੱਲਾ ਜੀ, ਇਹ ਮੌਸਮੀ ਦਾ ਫਲ ਚੈੱਕ ਕਰੋ ਜੀ, ਮਾਸ਼ਾਅੱਲਾ ਬੜਾ ਸੋਹਣਾ ਫਲ ਲੱਗਾ ਹੋਇਆ। ਇਹੋ ਟਾਹਣੀਆਂ ਟੁੱਟਣ 'ਤੇ ਆਈਆਂ ਹੋਈਆਂ, ਇਹ ਮੌਸਮੀ ਹੈ ਜੀ, ਮੌਸਮੀਆਂ ਦਾ ਬਾਗ। ਸਾਡੇ ਇਲਾਕੇ 'ਚ ਹੁਣ ਪਹਿਲੇ ਬਾਗਾਤ ਬਹੁਤ ਲਾਉਣ ਡਿਆ ਪਏ ਲੋਕ, ਹੁਣ ਤਕਰੀਬਨ ਜ਼ਿਲ੍ਹਾ ਲਈਏ ਦੇ ਇਲਾਕਿਆਂ ਵਿੱਚ, ਅਤੇ ਮੁਜ਼ੱਫਰਗੜ੍ਹ ਦੇ ਇਲਾਕਿਆਂ 'ਚ, ਭੱਖਰ ਦੇ ਇਲਾਕਿਆਂ ਦੇ ਵਿੱਚ ਨਾ ਬੜੇ ਬਾਗਾਤ ਲੱਗਦੇ ਪਏ ਮਾਲਟਿਆਂ ਦੇ। ਬੜਾ ਸੰਘਣਾ ਬਾਗ ਲਾਇਆ ਜੀ, ਪਹਿਲੇ ਵੱਡੇ ਬੂਟਾ ਵਾ, ਫਿਰ ਉਸ ਤੋਂ ਛੋਟਾ ਬੂਟਾ, ਫਿਰ ਉਸ ਤੋਂ ਛੋਟਾ ਬੂਟਾ, ਤਿੰਨ ਸਾਈਜ਼ਾਂ ਦੇ ਬਾਗ ਲੱਗੇ ਹੋਏ ਜੀ। ਇਹ ਦੇਖੋ, ਇਹ ਵੱਡਾ ਬੂਟਾ ਵਾ, ਇਹ ਉਸ ਤੋਂ ਛੋਟਾ ਹੈ, ਫਿਰ ਨਾਲ ਨਾਲ ਇਹਦੇ ਵਿੱਚ ਛੋਟੇ ਬੂਟੇ ਲਾਏ ਹੋਰ ਵੀ, ਤਾਂ ਕਿ ਬਾਗ ਜਿਹੜਾ ਵਾ ਇੱਕ ਪੁਰਾਣਾ ਹੋ ਜਾਵੇ, ਉਹਨੂੰ ਪਟਾ ਕੇ ਕੁਛ ਦੂਸਰਾ ਤਿਆਰ ਰਹੇ। ਇਹ ਜਿਹੜੀ ਵੇਲ ਚੜ੍ਹਦੀ ਨਾ ਇਹਦੇ ਉੱਤੇ, ਇਹ ਬੂਟੇ ਦਾ ਖੂਨ ਚੂਸ ਲੈਂਦੀ ਹੈ, ਇਸ ਤਰ੍ਹਾਂ ਦੀ ਵੇਲ ਜਿਹੜੀ ਨਾ। ਮੌਸਮੀ ਵਾਲਾ, ਮੌਸਮੀਆਂ ਦਾ ਬੂਟਾ ਹੈ ਵੀ ਸ਼ੱਕਰੀ, ਮਾਸ਼ਾ ਦਾ ਸੋਹਣਾ ਫਲ ਲੱਗਾ ਯਾਰ ਕੇ ਵੀ ਬਾਗਾਂ ਨੂੰ।
ਉਹਨਾਂ ਨੂੰ ਘੱਟ ਲੱਗ ਰਿਹਾ ਕਿਤੇ, ਕਿਸੇ ਕਿਸੇ ਬੂਟੇ ਨੂੰ ਹੈ ਕਿਸੇ ਕਿਸੇ ਨੂੰ ਨਹੀਂ। ਹੁਣ ਗਾਂ ਆਉਣ ਵਾਲੇ ਮੌਸਮ ਦੇ ਵਿੱਚ ਆਉਣਾ ਵਾ ਮੱਖੀ ਨਾ, ਛੋਟੀ ਮਾਖੀ ਬੜੀ ਲੱਗਦੀ ਹੁੰਦੀ ਆ, ਤਕਰੀਬਨ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਣੀਆਂ ਲੱਗਣੀਆਂ, ਛੋਟੀ ਮੱਖੀ ਜਿਹਨੂੰ ਕਹਿੰਦੇ ਆ। ਪਹਿਲੇ ਚੋਈ ਦੀ ਹੁੰਦੀ ਸੀਗੀ, ਪਹਿਲੇ ਲੱਗਦੀਆਂ ਬਹੁਤ ਹੁੰਦੀਆਂ ਸੀ, ਤਕਰੀਬਨ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਣੀਆਂ ਹੈ। ਅਤੇ ਕਾਫੀ ਨਾ ਕਿਲੋ 2 ਕਿਲੋ ਸ਼ਹਿਦ ਬਣਾ ਲਈਦਾ ਸੀ, ਸਰਦੀਆਂ ਵਿੱਚ ਜ਼ਰੂਰਤ ਪੈਂਦੀ ਰਹਿੰਦੀ ਬੱਚਿਆਂ ਦੇ ਖਾਣ ਵਾਸਤੇ। ਇਹ ਦੇਖੋ ਮਾਸ਼ਾਅੱਲਾ ਕਿੰਨੂ, ਇਹ ਕਿੰਨੂ ਵਾਲਾ ਦਰਖਤ ਆ। ਅਤੇ ਹੁਣ ਕਦੀ ਉਹ ਮੱਖੀ ਵੇਖੀ ਨਹੀਂ, ਛੋਟੀ ਮਾਖੀ ਜਿਹੜੀ ਨਾ ਘੱਟ ਹੁਣ ਘੱਟ ਲੱਗਦੀਆਂ, ਨਹੀਂ 2-3 ਸਾਲ ਪਹਿਲੇ ਬਹੁਤ ਲੱਗਦੀਆਂ ਹੁੰਦੀਆਂ ਸੀ ਬਾਗਾਂ ਦੇ ਵਿੱਚ ਨਾ। ਅੰਬ ਦਾ ਬੂਟਾ ਜੀ, ਇਹਨੂੰ ਭਲਾ ਅੰਬ ਲੱਗਦੇ ਨਹੀਂ, ਇਹਨੂੰ ਕਾਫੀ ਵੱਡੇ ਵੱਡੇ ਬੂਟੇ ਆ ਦੇਖੋ ਅੰਬਾਂ ਦੇ, ਲੇਕਿਨ ਇਹਨੂੰ ਅੰਬ ਨਹੀਂ ਲੱਗਦੇ। ਪਤਾ ਨਹੀਂ ਕੀ ਮਸਲਾ ਇਹਦਾ, ਪਤਾ ਨਹੀਂ ਕਿਹੜੀ ਨਸਲ ਆਏ, ਨਹੀਂ ਜਿੱਡੇ ਬੂਟੇ ਆਏ ਤੇ ਅੰਬਾਂ ਨਾਲ ਭਰਨੇ ਚਾਹੀਦੇ ਸੀ, ਲੇਕਿਨ ਕੋਈ ਕਿਤੇ ਇੱਕਦਾਂ ਨਾਲ ਲੱਗਦਾ ਵਾ, ਜ਼ਿਆਦਾ ਨਹੀਂ ਲੱਗਦੇ। ਇਹਨਾਂ ਅੰਬਾਂ ਉੱਤੇ ਲੱਗਦੇ ਹੁੰਦੇ ਵੱਡੀ ਮਾਖੀ, ਡੂਮਣਾ ਜਿਹਨੂੰ ਕਹੀਦਾ, ਵੱਡਾ ਡੂਮਣਾ, ਛੋਟੀ ਜਿਹੜੀ ਹੁੰਦੀ ਉਹਨੂੰ ਮਖੀਰ ਕਹੀਦਾ ਸਾਡੇ ਇਲਾਕੇ ਜਿੱਧਰ। ਅਸੀਂ ਮਾਸ਼ਾਅੱਲਾ ਕਿੰਨੂ ਦੇ ਬੂਟੇ ਕਾਫੀ ਸੋਹਣਾ ਫਲ ਲੱਗਾ, ਨਹੀਂ ਡੂਮਣਾ ਕੋਈ ਲੱਗਾ ਇਹਨੂੰ ਫਿਰ। ਜੀ ਸਾਡੇ ਇਲਾਕੇ ਦੇ ਵਿੱਚ ਬਾਗਾਤ ਅੰਬਾਂ ਦੇ ਕਹਿਤਾ ਮੌਸਮੀਆਂ ਦੇ, ਕਿਨੂਆਂ ਦੇ, ਫਲੂਟਰਾਂ ਦੇ, ਮੁਖਤਲਿਫ ਕਿਸਮ ਦੇ ਮੁਖਤਲਿਫ ਫਲਾਂ ਦੇ ਬਾਗਾਤ ਆ। ਦੇਖੋ ਜੀ ਮਾਸ਼ਾਅੱਲਾ ਕਿੱਡਾ ਸੋਹਣਾ ਫਲ ਲੱਗਾ, ਇਹ ਹੋਰ ਮਹੀਨੇ ਤੱਕ ਨਾ ਇਹ ਤਿਆਰ ਹੋ ਜਾਣਾ ਹੈ ਦਾਣੇ। ਇਹ ਸ਼ਕਰੀ ਦਾ ਬੂਟਾ ਜੀ, ਇਹ ਵਿੱਚੋਂ ਕਾਫੀ ਮਿੱਠਾ ਹੁੰਦਾ ਹੈ, ਮੌਸਮੀ ਜਿਹੜਾ ਹੁੰਦਾ ਵਾ ਉਹ ਥੋੜ੍ਹਾ ਵਾ ਤੁਰਸ਼ ਵੀ ਹੁੰਦਾ ਅਤੇ ਮਿੱਠਾ ਵੀ ਹੁੰਦਾ। ਥੱਲੇ ਜਿਹੜਾ ਸ਼ਕਰੀ ਆ, ਪਿਓਰ ਸ਼ਕਰੀ, ਉਹ ਅੰਦਰੋਂ ਮਿੱਠਾ ਹੀ ਹੁੰਦਾ ਫੁੱਲ।